मैं कोठे दी कंजरी नहीं। सत श्री अकाल बापू। सत श्री अकाल। किधर मुंह चुकी फिरदा, काम तेरे प्यो ने करना? हाँ करन तां डिया होया प्यो, होर किने करना। आ जिहड़ी जगह हुंदी आ ना जमीन, इह किसान दी मां हुंदी आ, मैं अपनी मां बेच दिया। ओ बापू कानू है गल करदा, मैनू भेजता सही, उत्थे मैं पौंड कमा के तैनू 20 मावां लै दूं इत्थे आ के। ओ मैं मार मार जुत्तियां तेरा, मैं दूजा ब्याह नहीं कीता, यकीन कर। हां तैनू तां दूजे ब्याह दी पई होई आ, जवान औलाद दी नहीं, धक्के खांदी फिरूगी। तैनू मैं सुके तो चुके गिले ते पौंदा रहा। ओ गिले तो चुके सुके ते पाईदा वा, उदों गर्मियां सी। हाँ गल्लां कर ला। हाँ ते अज साडे कोल नाजरीन चिल्तर प्यों दा आया जी, कोस्टर आयल। हदायत लिखी आ, तुसी ऑनलाइन भी मंगवा सकदे हो, लबेला टीवी तो कह के मंगाओगे 10% तुहानू रियायत करनगे। हुण तुसी इंशाअल्लाह ताला कस्टर्ड आयल, चिल्तन प्योर दा कस्टर्ड आयल आई लैशेज वास्ते, ताकि इन्हां दी ग्रोथ होवे, पलकां ज्यादा वड्डियां हो, ज्यादा ना वड्डियां हो जाण, गोके बंदे दे अग्गे आ जाण सारियां। नहीं अग्गे किहड़ा, कई हुंदा उहनां दे विचारे दीआं उड्डियां हुंदियां, उह लाउंदियां ना कुड़ियां इंज करके, उह नवीं आहो, उह फिर ताकि आ कुसे नाल मोटी लगदी, मोटी लगदी आ, फिर ला वी लैंदियां। अख ना कोई चपकावे, मोबाइल नू पड़थू पावे, इहनू हर वेले वेखी जावे लबेला टीवी। गल सुन मेरा पुत मेरा चाने, सारी दुनिया गई इहनू माने, ए चैनल नंबर वाने लबेला टीवी। दे हालातां विच सब नू हसावे, लोकां दे हसेली जेड़ा हर शहर विच जावे, ओहो लबेला ए। तंगी दे हालातां विच सब नू हसावे, लोकां दे हसेली जेड़ा हर शहर विच जावे, ओहो अलबेला ए। होए ते जुगतां दी बण दिक्कतां, होए ते बिकियां दा नहीं कारोबार, होए नू वेखदे समंदरों पार। अलबेला टीवी, अलबेला टीवी, वेखो जी वेखो जी वेखो जी, अलबेला टीवी, अलबेला टीवी, वेखो जी वेखो जी वेखो जी। हुण बन लाता भी वेखांगे किहड़ा तोड़दा इत्थों। कदी उस पैर थले, कदी उस पैर थले, सानू ठोकरा ना मारी, अजे बड़े दुख चले, पत झड़ां विच पत्तियां दा हाल पुछदी नी तू, जान जान के नी तू, जान जान के नी तू, जान जान के नी तू, जान जान के। ओ कोठे दी कंजरी नहीं, साइयां दी कंजरियां, मैं कोठे दी कंजरी नहीं। सत श्री अकाल बापू। सत श्री अकाल। किधर मुंह चुकी फिरदा, काम तेरे प्यो ने करना? हाँ करन तां डिया होया प्यो, होर किने करना। गल्लां सुन लै दियां, कित्थों आवारागर्दी करदा आ? आवारागर्दी कदे करनी आ, रात गाउना उहना तूं, कोठे दी कंजरी नहीं मैं साइयां दी कंजरी आ, तूं इह गाया कर, मैं कोठे दी कंजरी नहीं मैं अतियातन कंजरी आ। बुढ़िया तूं तां ना हा गल्लां आवीं कहिंदा, थोनू मैं रात भी रसोई च बैठा एक गल कही सी ना, थोड़े खाने नहीं पई लगदा। की होया की होया, की केड़ी गल कहती तू? तेरी ही सुनी जावां मैं, और जड़ी गल जम के तेरियां सुननियां मैं, जड़ी गल थोड़े बारे च ना होवे, थोड़े कन्ना तक नहीं पहुंचदी, समझ जा ना। क्यों मेरे कन्न जाली आ, चैना दे कन्न लाए आ, हर गल मेरे कन्न च पहुंचदी आ। चल आ उत्थे चप्पल तां शुरू हो जा। ओ कदो शुरू होवां, जड़ा मैं रोना रोया ओ तां पूरा कर मेरा। की रोया जी तू? ओ कनेडा भेज दे। हैं कनेडा भेज दे मैनू, सारा शरीका उत्थे बैठा होया वा साडा, शर्म आउंदी आ मैनू, सारे पिंड च फिरदिया होया। तैनूं मैं किद्दां कनेडा भेज दियां बई? हैं इत्थे तूं कुछ करदा नहीं, कनेडा तूं की करना? ओ सारे जिद्दां जहाज ते जांदे उवें भेजणा मैं, पैदल जाणा मैं। जहाज ते जांदे आ जी, उहदी शकल आ तेरी, तूं तां पैदल टुरे ते पहुंच जाणा उत्थे, जिन्नी बारागर्दी तूं करदा। बारागर्दी करदा मैं। हां आ फड़ कई, इधर आ, विच वड़, पानी दी वारी आ साडी अज।
ਇੱਥੇ ਹੀ ਕੰਮ ਕਰਾਈ ਜਾਵੀਂ ਬੁੜਿਆ। ਆ ਨਾਲ ਦੀ ਸਾਰੀ ਗੱਲ ਕਹਿੰਦਾ ਉਹ ਨਹੀਂ ਤੇਰੇ ਪੱਲੇ ਪੈਂਦੀ ਹੈਗੀ। ਧਿਆਨ ਨਾਲ ਆ ਨਾਲ ਗੁਲਾਬ ਸਿੰਘ ਹੁਣਾਂ ਦੀ ਜਗ੍ਹਾ ਵਾ ਕਪੱਤੇ ਜੇ ਹੈਗੇ ਆ। ਕਪੱਤੇ ਜੇ ਹੈਗੇ ਆ। ਜਾਣਾ ਤੂੰ ਕੈਨੇਡਾ, ਇੱਥੇ ਕੰਮ ਕਰਦਾ ਨੇ, ਕੈਨੇਡਾ ਜਾਣਾ ਤੂੰ। ਉਹ ਕੈਨੇਡਾ ਕੀ ਆ, ਬੰਦੇ ਹੀ ਜਾਂਦੇ ਆ ਕੈਨੇਡਾ। ਬੰਦਿਆਂ ਨੂੰ ਜਾਣਦੇ, ਤੂੰ ਕੱਲ ਹੀ ਜਾ ਰਿਹਾ। ਉਹ ਮੈਂ ਬੰਦਾ ਨਹੀਂ। ਉਹ ਨਾ ਤੂੰ ਬੰਦਾ ਨਾ ਬੰਦਿਆਂ ਜਿਹਾ ਤੂੰ। ਬਾਪੂ ਆਹ ਜਗ੍ਹਾ ਵੇਚ ਤਾਂ ਭੇਜ ਮੈਨੂੰ ਉੱਥੇ ਕੈਨੇਡਾ। ਕੀ ਗੱਲ ਆ, ਜਗ੍ਹਾ ਵੇਚਦੇ ਆ? ਹੋਰ ਆ ਜਿਹੜੀ ਜਗ੍ਹਾ ਹੁੰਦੀ ਆ ਨਾ ਜ਼ਮੀਨ, ਇਹ ਕਿਸਾਨ ਦੀ ਮਾਂ ਹੁੰਦੀ ਆ, ਮੈਂ ਆਪਣੀ ਮਾਂ ਵੇਚਦੇ ਆ? ਉਹ ਬਾਪੂ ਕਾਹਨੂੰ ਹੈ ਗੱਲ ਕਰਦਾ, ਮੈਨੂੰ ਭੇਜਤਾ ਸਹੀ, ਉੱਥੇ ਮੈਂ ਪੌਂਡ ਕਮਾ ਕੇ ਤੈਨੂੰ 20 ਮਾਵਾਂ ਲੈ ਦੂੰ ਇੱਥੇ ਆ ਕੇ। ਉਹ ਮੈਂ ਮਾਰ ਮਾਰ ਜੁੱਤੀਆਂ ਤੇਰਾ ਸਿਰ ਪੋਲਾ ਕਰ ਦੇਣਾ, ਜ਼ਮੀਨ ਦੀ ਤੂੰ ਜ਼ਬਾਨ ਵੀ ਕੱਢੀ ਮੂੰਹ 'ਚੋਂ ਵੇਚ। ਮੈਨੂੰ ਪਤਾ ਜਿੱਦਾਂ ਮੈਂ ਬਣਾਈ ਆ, ਤੈਨੂੰ ਮੈਂ ਭੇਜਾਂ ਕੈਨੇਡਾ। ਉਹ ਸਾਰੇ ਪਿੰਡ ਦੇ ਵਿੱਚ ਮੈਂ ਸ਼ਰਮਿੰਦਾ ਫਿਰਦਾ ਵਾਂ, ਸਮਝਦਾ ਨਾ? ਆ ਮੱਖਣ ਦਾ ਮੁੰਡਾ ਪੰਮਾ ਇੱਥੇ ਪੰਛੀ ਦੇ ਨਾਲ ਪਿੱਛੇ ਗਾਣੇ ਗਾਉਂਦਾ ਫਿਰਦਾ ਸੀ, ਹੁਣ ਸੈੱਟ ਹੋਇਆ ਪਿਆ ਉੱਥੇ ਜਾ ਕੇ ਮਰਸਡੀ ਲੈ ਕੇ ਫਿਰਦਾ ਉਹ। ਕਿਆ ਬਿੱਟੂ ਸਿੰਘ ਦੇ ਮੁੰਡੇ ਵੀ ਗਏ ਸੀਗੇ ਕੀ ਚੰਨ ਚਾੜ ਕੇ ਆਏ? ਆ ਘਰ ਉਦਾਂ ਹੀ ਬੈਠੇ ਹੋਏ, ਫੇਰ ਆ ਗਏ। ਵੇਚਦੇ ਕਾਹਨੂੰ ਨਾਲ ਲੈ ਕੇ ਜਾਣੀ ਆ? ਮੈਂ ਕੱਲ ਹੀ ਵੇਚ ਦਵਾਂ, ਹੈ ਮੈਂ ਇੱਥੇ ਵੇਚ ਕੇ ਤਾਂ ਲੋਕਾਂ ਦੀਆਂ ਜ਼ਮੀਨਾਂ ਵਾਲ ਵੇਖਾਂ, ਬੱਲੇ ਵੀ ਤੇਰੇ। ਉਹ ਤੂੰ ਆਪ ਚਲਾਣਾ ਕਰ ਜਾਣਾ, ਅਸੀਂ ਧੱਕੇ ਖਾਂਦੇ ਫਿਰਨਾ ਵਾ ਪੂਰੇ ਪਿੰਡ ਦੇ ਵਿੱਚ। ਧੱਕੇ ਖਾਂਦੇ ਫਿਰਦੇ? ਧੱਕੇ ਖਾਂਦੇ ਤੁਸੀਂ? ਮੈਂ ਪਾਲਿਆ ਤੈਨੂੰ ਇਹਨਾਂ ਜ਼ਮੀਨਾਂ 'ਚੋਂ ਹੀ ਪਾਲਿਆ। ਉਹ ਬੁੜਿਆ ਇੱਕ ਕਿੱਲੇ ਵੇਚਣ ਨਾਲ ਕੀ ਹੋਜੂ ਮੈਨੂੰ ਇਹ ਗੱਲ ਦੱਸ। ਇੱਕ ਕਿੱਲੇ ਨਾਲ ਵੇਚਣ ਨਾਲ ਇਹ ਹੋਜੂ, ਮੁੜ ਕੇ ਮੈਂ ਵਿਹਲਾ ਹੋਜੂ, ਹੋਰ ਕੀ ਹੋਜੂ? ਉਹ ਹੋਰ ਜ਼ਮੀਨ ਮੁੱਕ ਗਈ, ਹੋਰ ਉਹ ਲੋਕਾਂ ਦੀ ਆ, ਮੈਂ ਠੇਕੇ 'ਤੇ ਕਰਾਂ ਕੰਮ, ਕਰਨਾ ਭਾਈ ਬੀਜੀ ਕਰਾਂ। ਉਹ ਜਿਹੜੇ ਆਪਦੇ ਪੋਤਾ ਉਹ ਫਿਰੀ ਜਾਣ, ਹੈ ਤੇ ਫਿਰੀ ਜਾਣ, ਸਾਰੇ ਸ਼ਰਮ ਆਉਂਦੀ ਆ ਮੈਨੂੰ ਸਾਰਿਆਂ ਦੇ ਅੱਗੇ। ਤਾਂ ਮੈਨੂੰ ਤਾਂ ਤੈਨੂੰ ਪੁੱਤ ਕਹਿੰਦੇ ਆ, ਸ਼ਰਮ ਆਉਂਦੀ ਆ। ਤੈਨੂੰ ਭੇਜ ਦਿਆਂ ਮੈਂ ਕੈਨੇਡਾ, ਨਾ ਤੈਨੂੰ ਅੰਗਰੇਜ਼ੀ ਆਉਂਦੀ, ਨਾ ਲੈਣਾ ਨਾ ਦੇਣਾ, ਉੱਥੇ ਗੱਲਾਂ ਕਿਤੇ ਨਾ ਕਰੇਗਾ ਤੂੰ, ਗੁੰਗਾ ਬਣ ਕੇ ਫਿਰਨਾ ਉੱਥੇ। ਉਹ ਹੋਜੂ ਅੱਗੇ ਦਾ, ਤੈਨੂੰ ਉਰੇ ਫਿਕਰ ਲੱਗ ਗਿਆ ਹੈ, ਇੱਕ ਕਿੱਲਾ ਨਾ ਵੇਚੀ, ਹੋਰ ਸੁਨੇਹੇ ਦੇਈ ਜਾਈ ਮੈਨੂੰ। ਉਹ ਇੱਕ ਕਿੱਲਾ ਹੈਗਾ, ਇਹ ਵੀ ਵੇਚ ਦਿਆਂ ਤਾਂ ਮੈਂ ਕੀ ਕਰਾਂਗਾ? ਉਹ ਜਿਹੜੇ ਹਵੇਲੀ 'ਚ 20 ਕਿੱਲੇ ਪਏ ਆ ਉਹਨਾਂ 'ਚੋਂ ਕੋਈ ਵੇਚ ਦੇ। ਓਏ ਓਏ, ਉਹ ਮੇਰੇ ਕੋਲ ਛਿੱਤਰ ਨਾ ਖਾ ਲਈ ਓਏ, ਉਹ ਕਿੱਲੇ ਮੱਝਾਂ ਦੇ ਆ, ਉਹਦੇ ਨਾਲ ਕੱਟੇ ਬੰਨੀ ਦੇ ਆ, ਅਤੇ ਉਹਦੇ ਨਾਲ ਮੈਂ ਤੈਨੂੰ ਵੀ ਬੰਨ ਦੇਣਾ, ਉਹ ਕਿੱਲੇ ਆ, ਜ਼ਮੀਨ ਦਾ ਕਿੱਲਾ ਇੱਕੋ ਹੀ ਆ। ਬੁੜਿਆ ਹਾਂ ਗੱਲ ਤੇਰੀ ਨਾ ਅੜੀ ਜਿਹੜੀ ਆ ਮੈਨੂੰ ਨਾ ਬਾਰੇ ਨਹੀਂ ਖਾਂਦੀ ਹੈਗੀ। ਉਹ ਗਾਂਹ ਟੁਰਿਆ, ਗਾਂਹ ਟੁਰਿਆ, ਜਿੱਧਰ ਜਿੱਧਰ ਨੂੰ ਪਾਣੀ ਜਾਂਦਾ ਨਾ ਉੱਧਰ ਉੱਧਰ ਜਾ, ਸ਼ਾਇਦ ਤੇਰੀ ਅਕਲ 'ਚ ਪਾਣੀ ਪੈ ਜਾਵੇ ਕਿਤੇ। ਜਾਣਾ ਕੈਨੇਡਾ, ਤੂੰ ਭੇਜਾਂ ਤੈਨੂੰ ਕੈਨੇਡਾ। ਮਾਂ ਤੇਰੀ ਮਰ ਗਈ, ਮੈਂ ਦੂਜਾ ਵਿਆਹ ਨਹੀਂ ਕੀਤਾ, ਮੈਂ ਤੁਹਾਨੂੰ ਮਾਂ ਬਣ ਕੇ ਪਾਲਿਆ, ਪਿਓ ਬਣ ਕੇ ਪਾਲਿਆ। ਉਹ ਜ਼ੁਲਮ ਕਰ ਰਿਹਾ ਮੈਂ ਮਾਂ ਬਣ ਕੇ ਵੀ, ਵੇਚ ਕਿੱਲਾ, ਮੈਂ ਤੈਨੂੰ ਦੇਖਾਂ ਕਿੰਨਾ ਕੁ ਮੇਰੇ ਨਾਲ ਪਿਆਰ ਕਰਦਾ ਵਾਂ ਤੂੰ। ਆ ਜਿਨ੍ਹਾਂ ਦੀਆਂ ਮਾਵਾਂ ਮਰੀਆਂ, ਬੁੜੀਆਂ ਮਰੀਆਂ, ਅਗਲੇ ਤਿੰਨ ਤਿੰਨ ਕਰਕੇ ਬੈਠੇ ਆ, ਮੈਂ ਕੀਤੀ ਆ? ਮੈਂ ਕੀਤੀ ਕਿਸੇ? ਹੈ ਮੈਂ ਕਿਹਾ ਮੇਰਾ ਪੁੱਤ ਰੁਲ ਜਾਊ। ਉਹ ਇੱਦਾਂ ਵੀ ਰੋਲ ਹੀ ਰਿਹਾ ਵਾਂ, ਸੂਰੇ ਪੂਰੇ ਪਿੰਡ ਦੇ ਵਿੱਚ ਊਂ ਹੀ ਫਿਰੀ ਜਾਂਦਾ ਮੈਂ। ਤਾਂ ਊਂ ਹੀ ਫਿਰੀ ਜਾਂਦਾ, ਹੋਰ ਕਾਹਤੇ ਫਿਰਨਾ ਤੂੰ? ਸਮਝਦਾ ਨਾ, ਲੈਂਡ ਕਰੋਦਰ ਲੈ ਦੇ ਤੈਨੂੰ, ਪ੍ਰਧਾਨ ਮੰਤਰੀ ਆ ਤੂੰ ਪਿੰਡ ਦਾ। ਗੁਲਾਬ ਸਿੰਘ ਸੁਰਗਪੁਰੀਆ ਗਿਆ ਹੀ ਆ, ਅਗਲਾ ਸੈੱਟ ਹੋ ਗਿਆ ਉੱਥੇ ਜਾ। ਗਿਆ ਵਾ ਉੱਥੇ, ਗੱਡੀ ਚਲਾਉਂਦਾ, ਪੁੱਛ ਉਹਨੂੰ। ਉਹ ਗੱਡੀ ਮੈਨੂੰ 28 ਘੰਟੇ ਗੱਡੀ ਚਲਾਉਂਦਾ ਵਾ, ਸੀਟ ਤੇ ਬਹਿ ਕੇ ਸੀਟ ਹੋ ਜਾਂਦੀ ਬੰਦੇ ਦੀ। ਉਹ ਜੇ ਮੈਂ ਇੱਥੇ ਖੋਤਾ ਰੇੜੀ ਚਲਾ ਸਕਦਾ ਤਾਂ ਗੱਡੀ ਨਹੀਂ ਚਲਾ ਸਕਦਾ? ਵਾਹ ਬਈ, ਤੇਰੇ ਸ਼ਾਹੂਕਾਰਾ, ਖੋਤਾ ਰੇੜੀ ਤੋਂ ਗੱਡੀ ਤੇ ਇੱਕਦਮ ਤੂੰ ਆ ਰਿਹਾ। ਇਹ ਗੱਲ ਭੁੱਲ ਜਾ, ਭੁੱਲ ਜਾ, ਉਹ ਸੀਨੇ ਤੇ ਰੱਖ ਕੇ ਮਰ ਜਾਣਾ ਬਾਪੂ, ਹਟ ਜਾ, ਵੇਚ ਦੇ ਕਿੱਲਾ। ਗੋਗਿਆ ਗੱਲ ਪਤਾ ਕੀ ਆ ਪੁੱਤ, ਤੂੰ ਮੇਰਾ ਪੁੱਤ ਆ ਤੇ ਤੈਨੂੰ ਸਮਝਾਉਣਾ ਮੇਰਾ ਫਰਜ਼ ਆ। ਉਹ ਫਰਜ਼ ਨਹੀਂ, ਭੇਜਣਾ ਫਰਜ਼ ਆ ਮੈਨੂੰ, ਉੱਥੇ ਭੇਜ, ਜਹਾਜ਼ ਦੇ ਵਿੱਚ ਜਾਵਾਂ ਮੈਂ, ਤੁਹਾਨੂੰ ਟਾਹ ਟਾਹ ਕਰਾਂ ਬਾਰੀ ਦੇ ਵਿੱਚੋਂ। ਇੱਥੋਂ ਕਰਕੇ ਤਾਂ ਚਲਾ ਜਾ ਤੂੰ, ਇੱਥੋਂ ਕਾਹਤੋਂ ਚਲ ਜਾਵਾਂ? ਆਹੋ, ਉਹ ਜ਼ਮੀਨ ਕਿੱਥੇ ਜਾਣੀ ਆ ਸਾਰੀ? ਕਿਹੜੀ? ਇੱਕ ਕਿੱਲਾ? ਉਹ ਚੱਲ ਨਹੀਂ, ਕਿੱਲਾ ਵੇਚਣਾ, ਕੋਈ 5-6 ਮੱਝਾਂ ਵੇਚ ਦੇ ਤਾਂ ਵੀ ਸਰ ਜੂ ਮੇਰਾ। ਅੱਛਾ, ਮੱਝਾਂ ਵੇਚ ਕੇ ਤਾਂ ਮੈਂ ਦੁੱਧ ਲੋਕਾਂ ਦੇ ਘਰੋਂ ਮੰਗਦਾ ਫਿਰਾਂ, ਲੱਸੀ ਪਾਣੀ? ਹੈ ਕਿਹੜੀ ਗੱਲ ਹੋ ਗਈ ਜੇ ਮੈਂ ਤੈਨੂੰ ਮਾੜਾ ਜਿਹਾ ਕੰਮ ਕਹਿ ਹੀ ਦਿੱਤਾ? ਇਹ ਮਾੜਾ ਜਿਹਾ ਵਾ, ਉਹ ਕੈਨੇਡਾ ਦਾ ਕਹੀ ਜਾਂਦਾ ਤੂੰ, ਮਾੜਾ ਜਿਹਾ ਕੰਮ ਕਹਿਦਾ ਮੈਂ ਤੇਰਾ ਕਰਦਾ ਨਹੀਂ, ਐਡਾ ਕਿ ਤੂੰ ਐਂਜੀ ਹੋ ਗਿਆ। ਚੱਲ ਛੇਤੀ ਕਰ, ਗਾ ਹੋ ਜਾ, ਆ ਸਾਨੂੰ ਡੰਗਰਾਂ ਦਾ ਟੁਰਿਆ ਹੀ ਰੱਖਦਾ ਵਾਂ, ਕੈਨੇਡਾ ਭੇਜ ਦੇ ਬਾਪੂ, ਮੈਂ ਕਿਸੇ ਪਾਸੇ ਨੂੰ ਮੂੰਹ ਕਰ ਜੂੰਗਾ। ਆ ਜਾ, ਖਾਲਿਓ ਖਾਲੀ ਚੱਲਨੇ ਪਿਓ, ਪੁੱਤੋਂ ਵੀ ਕੈਨੇਡਾ ਹੀ ਨਿਕਲਾਂਗੇ ਜਾ ਕੇ, ਆ ਜਾ। ਬੁੜਿਆ ਹਾਂ ਗੱਲ ਠੀਕ ਨਹੀਂ ਹੈਗੀ। ਉਹ ਕੈਨੇਡਾ ਤੈਨੂੰ ਪਤਾ ਨਹੀਂ, ਤੂੰ ਖਬਰਾਂ ਨਹੀਂ ਸੁਣਦਾ? ਕੀ ਹੋ ਗਿਆ ਇੱਥੇ? ਉੱਥੇ ਜੰਗਲਾਂ ਨੂੰ ਲੱਗੀ ਹੋਈ ਅੱਗ, ਉਹ ਤਾਂ ਅੱਗੇ ਤੇਰੇ ਵਰਗੇ ਜੰਗਲਾਂ 'ਚੋਂ ਕੱਢ ਕੱਢ ਬਚਾਉਣ ਦਾ, ਉਹਨਾਂ ਨੂੰ ਤੂੰ ਕਿੱਥੇ ਤੁਰਿਆ ਜਾਂਦਾ? ਅੱਗ ਅਮਰੀਕਾ ਤੱਕ ਪਹੁੰਚ ਗਈ ਹੈ। ਬੁੜਾ ਹੀ ਸਾਡੇ ਖਿਲਾਫ ਹੋਇਆ ਵਾ, ਸਾਨੂੰ ਉਹਨਾਂ ਨੇ ਕਿੱਦਾਂ ਬਾੜਨਾ ਵਾ ਕੈਨੇਡਾ? ਕੈਨੇਡਾ, ਉਹ ਸਾਡੇ ਸਿਆਣੇ ਕਹਿੰਦੇ ਹੁੰਦੇ ਸੀਗੇ ਵੀ ਬਾਹਰ ਦੀ ਪੂਰੀ ਨਾਲੋਂ ਘਰ ਦੀ ਅੱਧੀ ਚੰਗੀ ਆ। ਉਹ ਤੂੰ ਤਾਂ ਮੈਨੂੰ ਘਰ ਵੀ ਅੱਧੀ ਦਿੰਦਾ ਵਾਂ, ਕਦ ਪੂਰੀ ਦਿੰਦਾ ਵਾਂ? ਪੂਰੀ ਹੁੰਦੀ ਆ, ਅੱਧੀ ਅੱਧੀ ਖਾ ਲਈ ਦੀ ਆ, ਪਿਓ ਪੁੱਤ ਦੋ ਤਾਂ ਹੈ ਵਾਂ। ਤੂੰ ਤਾਂ ਮੇਰਾ ਢਿੱਡ ਖੋਇਆ ਪਿਆ ਵਾ। ਉੱਥੇ ਬਹਿਣਾ ਤੂੰ, ਸਾਰਾ ਪਿੰਡ ਚਿੱਟੇ ਤੇ ਲੱਗ ਗਿਆ, ਮੈਨੂੰ ਤਾਂ ਡਰ ਆ ਕਿਤੇ ਤੂੰ ਵੀ ਨਾ ਉੱਥੇ ਲੱਗ ਜਾਏ। ਉਹ ਮੈਂ ਨਹੀਂ ਲੱਗਦਾ ਚਿੱਟੇ ਚੁੱਟੇ ਤੇ, ਸਮਝਦਿਆ ਨਾ ਜਿਹੜੀ ਮੈਂ ਗੱਲ ਕਹੀ ਆ।
ਉੱਥੇ ਅੱਗੇ ਜੰਗਲਾਂ ਦੇ ਵਿੱਚ ਅੱਗ ਲੱਗੀ ਹੋਈ ਹੈ। ਉਹ ਤੇ ਜਿਹੜੀ ਮੈਨੂੰ ਇੱਥੇ ਕੈਨੇਡਾ ਜਾਣ ਦੀ ਅੱਗ ਲੱਗੀ ਹੋਈ ਆ ਉਹ ਕੌਣ ਬੁਝਾਊਗਾ? ਆਹ ਖਾਲੇ ਉਖਾਲੇ ਆ ਜਾ, ਤੇਰੀ ਆਪੇ ਬੁਝ ਜਾਣੀ ਆ, ਆ ਜਾ। ਉਹ ਕਿਹੜੀ ਰਨਵੇ ਆ ਜਿਹੜੀ ਖਾਲੋ ਖਾਲੀ ਜਾਂਦੀ ਆ, ਜਹਾਜ਼ 'ਚ ਬਹਿਣਾ ਪੈਂਦਾ ਉਹਦੇ ਵਾਸਤੇ। ਆਹ ਵੇਖ ਮਿਰਚ ਕਿੱਡੀ ਸੋਹਣੀ ਹੋਈ ਐਤਕੀ, ਇਹ ਖਵਾ ਦਿਆਂ ਦੋ ਕੈਨੇਡਾ ਪਹੁੰਚ ਜਾਏਗਾ। ਹਾਂ ਗੱਲਾਂ ਬੁੜਿਆ ਆਉਂਦੀਆਂ ਤੈਨੂੰ, ਬਸ ਸਮਝਦਾ ਨਾ। ਆਹ ਦੇਖ ਤਾਂ ਸਹੀ ਮਿਰਚ ਲੱਗੀ ਐਤਕੀ ਕਿੱਡੀ ਵਧੀਆ, ਇਹ ਮੰਡੀ ਲੈ ਕੇ ਜਾਣਾ ਸੌਦਾ ਤੂੰ ਸਾਰਾ। ਹੈ ਉਹ ਮੈਂ ਕਿੱਲਾ ਹੋਰ ਲੈ ਦੂੰਗਾ ਆ ਕੇ, ਤੈਨੂੰ ਮੈਂ 2 ਕਿੱਲੇ ਲੈ ਦੂੰਗਾ, ਮੈਨੂੰ 1 ਸਾਲ ਖੜ ਲੈਂਦੇ ਕੈਨੇਡਾ ਬਸ। ਉਹ ਤਾਂ ਸਿਆਣੇ ਕਹਿੰਦੇ ਆ ਵੀ ਕਿਸੇ ਦਾ ਮੂੰਹ ਲਾਲ ਹੋਵੇ ਤਾਂ ਚਪੇੜਾ ਮਾਰ ਮਾਰ ਕੇ ਆਪਣਾ, ਅਤੇ ਤੇਰਾ ਲਾਲ ਨਹੀਂ ਹੋਣਾ ਅਤੇ ਹੋਰ ਕਾਲਾ ਨਾ ਕਰ ਲਈ। ਅੱਛਾ ਬਾਪੂ ਮੈਂ ਇੱਕ ਗੱਲ ਤੁਹਾਨੂੰ ਦੱਸ ਦੇਵਾਂ, ਹਾਂ ਮੈਨੂੰ ਭੇਜਿਆ ਨਾ ਨਾ ਤਾਂ ਮੈਂ ਕਿਸੇ ਪਾਸੇ ਨੂੰ ਮੂੰਹ ਕਰ ਜਾਣਾ ਵਾਂ। ਅੱਛਾ ਉਹ ਢਾਰਿਆਲ ਮੂੰਹ ਕਰ, ਅਤੇ ਉੱਥੋਂ ਦੂਜੀ ਕਈ ਲਿਆ ਚੁੱਕ ਕੇ ਚੱਲ। ਬਸ ਇੱਥੇ ਮੂੰਹ ਕਰਾਈ ਜਾਈ ਮੇਰਾ, ਕਿਤੇ ਕੈਨੇਡਾ ਨੂੰ ਨਾ ਮੂੰਹ 'ਤੇ ਕਰਾਈ। ਆਪਣੀ ਫਸਲਾਂ ਜ਼ਮੀਨਾਂ ਆਪਣੀ ਧਰਤੀ ਵਰਗੀ ਧਰਤੀ ਹੈ ਕੋਈ? ਉਹ ਬਾਪੂ ਡਾਲਰਾਂ 'ਚ ਪੈਸੇ ਆਉਂਦੇ ਨੇ ਕੈਨੇਡਾ 'ਚੋਂ। ਉਹ ਲਾਲਚੀ ਕੁੱਤਾ ਨਾ ਬਣ, ਡਾਲਰਾਂ 'ਚ ਦੇਖਾ ਦੇ ਧੱਕੇ ਮਾਰ ਲੈ ਸਾਨੂੰ, ਉਹ ਉਈ ਕਈ ਚੱਕ ਕੇ ਮਾਰ ਦੇ ਤਾਂ ਮੈਂ ਮਾਰ ਵੀ ਦੇਣੀ ਆ। ਸਮਝਦਾ ਨਾ, ਤੇਰੇ ਕੋਲ ਜਰ ਨਹੀਂ ਹੁੰਦਾ, ਇੱਕ ਪੁੱਤ ਨਹੀਂ ਪਾਲ ਹੁੰਦਾ ਤੇਰੇ ਕੋਲ, ਇੱਕ ਸਾਰਾ ਪਿੰਡ ਤਮਾਸ਼ਾ ਦੇਖੂਗਾ। ਤੇ ਮੈਂ ਨਹੀਂ ਪਾਲਿਆ ਪੁੱਤ? ਹਾਂ ਉਹ ਮੈਂ ਤਾਂ ਤੈਨੂੰ ਪਾਲਿਆ, ਮੈਂ ਤਾਂ ਦੂਜਾ ਵਿਆਹ ਵੀ ਨਹੀਂ ਕੀਤਾ। ਉਹ ਦੂਜੇ ਵਿਆਹ ਦਾ ਗਮ ਆ ਤੈਨੂੰ, ਜਵਾਨ ਪੁੱਤ ਦਾ ਨਹੀਂ ਵੀ ਉਹਨੂੰ ਭੇਜਦੇ ਮੈਂ ਕਿਤੇ ਉਹਦਾ ਮੁਸਤਕਬਲ ਬਣ ਜਾਵੇ। ਜਦੋਂ ਤੂੰ ਦੁਨੀਆ ਤੇ ਆਇਆ ਮਾਂ ਤੇਰੀ ਉੱਤੇ ਚਲੀ ਗਈ ਸੀ, ਤੇ ਮੈਂ ਉਦੋਂ ਤੈਨੂੰ ਖਡਾਇਆ, ਝਲੂੰਗੀਆਂ 'ਚ ਪਾਇਆ, ਨਾਲ ਤੈਨੂੰ ਇੱਥੇ ਬੰਨ ਕੇ ਇੱਥੇ ਖੇਤੀਬਾੜੀ ਕਰਦਾ ਰਿਹਾ, ਹੁਣ ਤੈਨੂੰ ਜ਼ਮੀਨ ਬੁਰੀ ਲੱਗਦੀ ਆ? ਕਿਸਾਨ ਦੀ ਮਾਂ ਹੁੰਦੀ ਆ ਧਰਤੀ ਜ਼ਮੀਨ, ਇਹ ਨਹੀਂ ਮੈਂ ਵੇਚ ਸਕਦਾ। ਉਹ ਦਿਲ ਰੋਂਦਾ ਮੇਰਾ ਜਦ ਮੈਨੂੰ ਅਗਲੇ ਕਹਿੰਦੇ ਆ ਵੀ ਅਸੀਂ ਸੈੱਟ ਹੋ ਗਏ ਹਾਂ ਕੈਨੇਡਾ ਜਾ ਕੇ। ਉਹ ਹੋ ਗਿਆ ਤੇ ਹੋ ਜਾਣ, ਜਦਾਈਆਂ ਵੀ ਦੇਖ ਕਿੰਨੀਆਂ, ਮੈਂ ਤਾਂ ਤੇਰੇ ਬਗੈਰ 1 ਮਿੰਟ ਨਹੀਂ ਰਹਿ ਸਕਦਾ। ਹਾਂ ਤੇਰੀ ਮੈਂ ਸ਼ਕਲ ਨਾ ਵੇਖ ਲਵਾਂ ਤੇ ਮੋਨੀ ਦੇਰ ਮੈਨੂੰ ਨੀਂਦ ਨਹੀਂ ਆਉਂਦੀ, ਤੇਰੇ ਕੋਲ ਡਰ ਕੇ ਸੌਣਾ ਮੈਂ। ਇਹ ਸਾਰੇ ਨਾ ਬਹਾਨੇ ਆ ਤੁਹਾਡੇ ਨਾਂ ਭੇਜਣ ਦੇ, ਐਵੇਂ ਨਾ ਭੇਜਣੀ ਵੇਚਣੀ, ਬਸ ਗੱਲ ਇਹ ਆ ਵਿੱਚ ਮਾਂ ਹੁੰਦੀ ਆ। ਹੈ ਮੈਂ ਦੂਜਾ ਵਿਆਹ ਨਹੀਂ ਕਰਾਇਆ, ਯਕੀਨ ਕਰ ਤੇਰੀ ਖਾਤਰ। ਉਹ ਬੁੜਿਆ ਮੇਰੇ ਤੇ ਨਾ ਪਾਈ ਜਾ, ਸਮਝਦਾ ਨਾ, ਤੈਨੂੰ ਤਾਂ ਕੁੜੀ ਕੋਈ ਨਹੀਂ ਸੀ ਦਿੰਦਾ ਪਿੰਡ 'ਚ। ਉਹ ਕਿਉਂ ਨਹੀਂ ਸੀ ਦਿੰਦਾ? 20 ਰਿਸ਼ਤੇ ਆਏ ਮੇਰੇ ਕੋਲ, ਆਹ ਜਿਹੜਾ ਹੈਗਾ ਵਿਚੋਲਾ, ਆਹ ਹੁਣ ਵੀ ਮੈਨੂੰ ਕਹਿੰਦੇ ਆ। ਕੀ ਕਹਿੰਦਾ? ਕਹਿੰਦਾ ਕਰ ਦਈਏ ਤੇਰਾ ਕਿਤੇ। ਆਹੋ ਕਿਤੇ ਤੇਰਾ ਹੁਣ ਨਾ ਭੋਗ ਹੀ ਹੋਣਾ ਵਾ। ਉਹ ਭੋਗ ਹੋਵੇ ਤੇਰਾ, ਸਮਝਦਾ ਨਾ, ਪਿਓ ਦੀ ਭੋਗ ਤੈਨੂੰ ਹਜ਼ਾ ਹੀ ਨਹੀਂ ਆਉਂਦੀ, ਐਡਾ ਤੂੰ ਭੋਗ ਤੇ ਬਹਿਣ ਵਾਲਾ ਚਾਚਾ ਵਿਛਣਾ। ਤੈਨੂੰ ਰਿਸ਼ਤੇ ਆਉਂਦੇ ਆ ਜਿਹੜਾ ਐਡਾ ਤੂੰ ਮਨਿੰਦਰ ਗਿੱਲ ਰਹਿਣਾ ਵਾ ਤੈਨੂੰ। ਤੂੰ ਚਾਹੁੰਦਾ ਪਿਓ ਦੀ ਭੋਗ ਤੇ ਬਹਿ ਕੇ ਲਤੀਫੇ ਗਾਵਾਂ ਚਾਚੇ ਵਿਛਣੇ ਵਾਂਗੂ? ਹੈ ਬੜਿਆ 2 ਕਿੱਲੇ ਜ਼ਮੀਨ ਆ, ਹਾਂ 1 ਕਿੱਲਾ ਵੇਚ ਕੇ ਤੂੰ ਆਪਣਾ ਵਿਆਹ ਕਰ ਲਾ। ਅੱਛਾ 1 ਕਿੱਲਾ ਵੇਚ ਕੇ ਮੈਨੂੰ ਕੈਨੇਡਾ ਭੇਜ ਦੇ, ਇੱਦਾਂ ਮੇਰੀ ਵਿਸ਼ ਵੀ ਪੂਰੀ ਹੋ ਜੂਗੀ, ਮੈਨੂੰ ਮਾਂ ਵੀ ਮਿਲ ਜੂਗੀ। ਬਹੁਤ ਅੱਛੇ, ਉਹ ਮੈਂ ਨਹੀਂ ਲਿਆਉਂਦਾ, ਭੁੱਲ ਜਾ ਤੂੰ, ਮੈਂ ਨਹੀਂ ਕਰਾਉਣਾ ਵਿਆਹ। ਉਹ ਤੂੰ ਵਿਆਹ ਤੈਨੂੰ ਮੈਂ ਕੈਨੇਡਾ ਭੇਜਣਾ ਹੀ। ਅੱਗੇ ਆ ਜਾ, ਅੱਗੇ ਗਾਂ ਹੋ ਜਾ। ਆ ਵੇ ਫਸਲ ਸਾਰੀ ਜਵਾਨ ਹੁੰਦੀ ਜਾਂਦੀ ਆ, ਤੈਨੂੰ ਨਹੀਂ ਅਕਲ ਆਉਂਦੀ ਆ ਸਾਰਾ ਕੈਨੇਡਾ ਜਾਣਾ ਤੂੰ, ਕੈਨੇਡਾ ਖਾਲੇ ਮਰਵਾ ਕੇ ਸਾਡੀ ਨਾ ਸਾਰੀ એનર્ਜੀ ਉਰੇ ਹੀ ਆਇਆ ਕਰ ਦੇਣੀ ਆ ਤੈਂ। ਉਹ ਬੁੜਿਆ ਮੈਨੂੰ ਭੇਜ ਦੇ ਕੈਨੇਡਾ, ਮੈਂ ਕਿਸੇ ਪਾਸੇ ਮੂੰਹ ਕਰ ਜਾਣਾ ਵਾਂ। ਤੂੰ ਕਿਸੇ ਪਾਸੇ ਮੂੰਹ ਕਰਨਾ? ਹਾਂ ਆ ਘਰ ਵਾਲ ਮੂੰਹ ਕਰ, ਮੇਰੇ ਲਈ ਲੱਸੀ ਲੈ ਕੇ ਆ, ਚੱਲ ਜਾ। ਲੱਸੀ ਲੈ ਕੇ ਆ ਬੜਾ ਧਿਆ ਹਾਂ ਤੂੰ। ਹਾਂ ਸਾਰਾ ਤਾਂ ਕੰਮ ਮੈਂ ਕਿਤਾ, ਖਾਲਾ ਮੈਂ ਮਾਰਿਆ ਤੇ ਤੈਨੂੰ ਲੱਗੀ ਪਈ ਹੈ। ਕਿਹੜਾ ਖਾਲਾ ਮਾਰਤਾ ਤੂੰ? ਹੈਂ ਇੱਧਰ ਹੋ ਜਾ, ਇੱਥੇ ਹੀ ਤੈਨੂੰ ਮੈਂ ਕੋਈ ਸੈੱਟ ਕਰਾ ਦੇਣਾ, ਤੈਨੂੰ ਕਿਤੇ ਕੰਮ ਕੁੰਮ ਕਰਾ ਦੇਣਾ, ਟਾਇਰਾਂ ਦੀ ਦੁਕਾਨ ਪਾ ਦਿਆਂ। ਮੈਂ ਉੱਧਰ ਜਾਊਂਗਾ ਤੁਹਾਡੇ ਲਈ ਬੁੜਿਆ, ਮੈਂ ਮੇਮ ਲੈ ਕੇ ਆਊਂਗਾ ਵਧੀਆ। ਤੂੰ ਖੇਤਾਂ 'ਚ ਗਿਆ ਹੋਵੇਂ, ਵਾਪਸ ਆਵੇਂ, ਉਹ ਰੋਟੀ ਪਕਾਈ ਹੋਵੇ ਰਸੋਈ ਦੇ ਵਿੱਚ ਬਹਿ ਕੇ, ਐ ਲੱਸੀ ਤੈਨੂੰ ਪੇਸ਼ ਕਰੇ, ਉਹ ਵਧੀਆ ਹੋ ਜੂਗਾ ਕੰਮ। ਤੂੰ ਕੈਨੇਡਾ ਲਈ ਮੇਰੇ ਕੋਲ ਹੀਰ ਲਿਆਉਣੀ ਆ ਤੂੰ, ਜਿਹੜੀ ਖੇਤਾਂ ਦੇ ਵਿੱਚ ਮੈਨੂੰ ਹੈ, ਮੇਰੀ ਤਾਂ ਉਹਨਾਂ ਬਣਨੀ ਨਹੀਂ, ਨਾ ਉਹਦੀ ਅੰਗਰੇਜ਼ੀ ਦੀ ਮੈਨੂੰ ਸਮਝ ਆਉਣੀ, ਨਾ ਮੇਰੀ ਪੰਜਾਬੀ ਦੀ ਉਹਨੂੰ ਆਉਣੀ। ਉਹ ਮੈਂ ਇੱਦਾਂ ਚੰਗਾ ਵਾ ਤੁਹਾਡੇ 'ਚ ਲੜਾਈ ਨਹੀਂ ਹੋਊਗੀ, ਤੈਨੂੰ ਉਹਦੀ ਸਮਝ ਆਵੇ ਨਾ ਉਹਨੂੰ ਤੇਰੀ ਆਵੇ, ਗੁਜ਼ਾਰਾ ਹੋ ਜੂਗਾ ਚੰਗਾ, ਹਜੇ ਵੀ ਮੰਨ ਜਾ। ਮੈਂ ਉਹਦੇ ਕੋਲ ਲੱਸੀ ਮੰਗਾ, ਉਹ ਮੈਨੂੰ 20 ਦੇ ਦੇਵੇ। ਵਾਹ ਬਈ ਬਾ ਤੇਰੇ, ਅੱਗੇ ਹੋ ਤੂੰ ਜਾਣਾ, ਤੈਨੂੰ ਜਾਂਦੇ ਹੀ ਤੇਰੇ ਲਈ ਤਾਂ ਮੇਮ ਰੱਖੀ ਉਹਨਾਂ ਨੇ ਵੀ, ਲੈ ਜਾ ਪਿਓ ਵਾਸਤੇ। ਬੁੜਿਆ ਮੇਰੀ ਗੱਲ ਮੰਨ ਜਾ, ਮੈਂ ਧੱਕੇ ਖਾਣੇ ਪੈਂਦੇ ਆ, ਕੁੱਤੇ ਨਵਾਉਣੇ ਪੈਂਦੇ ਆ, ਗੋਗਿਆ ਗੱਡੀਆਂ ਧੋਣੀਆਂ ਪੈਂਦੀਆਂ, ਪੰਪਾਂ ਦੇ ਉੱਤੇ ਸ਼ੀਸ਼ਿਆਂ ਦੇ ਕੱਪੜੇ ਮਾਰਨੇ ਪੈਂਦੇ ਆ, ਕਿਨੇ ਕਿਨੀ ਵੱਡੀ ਬਿਲਡਿੰਗ ਆ ਉੱਤੇ ਚੜ੍ਹ ਕੇ ਕੰਮ ਕਰਨਾ ਪੈਂਦਾ, ਕਿਹੜਾ ਕੈਨੇਡਾ? ਮੇਰੇ ਜਿਗਰ ਨੂੰ ਹੱਥ ਪੈ ਜਾਂਦਾ ਜੇ ਤੂੰ ਕੈਨੇਡਾ ਦਾ ਨਾਂ ਲੈਂਦਾ। ਉਹ ਤੈਨੂੰ ਕਹਦਾ ਜਿਗਰ ਨੂੰ ਹੱਥ ਪੈ ਜਾਂਦਾ ਵੀ? ਹੈ ਲੋਕਾਂ ਦੇ ਜਵਾਕ ਗਏ ਨਹੀਂ ਬਾਹਰ? ਉਹਨਾਂ ਦੇ 6-6 ਆ, 4 ਚਲੇ ਗਏ, 2 ਤਾਂ ਇੱਥੇ ਹੀ ਆ। ਤੂੰ ਵੀ 3-4 ਹੋਰ ਜੰਮ ਲੈਂਦਾ, ਮੈਂ ਤੇਰਾ ਹੱਥ ਟੱਕਿਆ ਸੀ। ਹਯਾਤ ਨਹੀਂ ਆਉਂਦੀ ਤੇਰੇ ਤੋਂ, ਤੇਰੇ ਜੰਮਣ ਤੋਂ ਬਾਅਦ ਤਾਂ ਰਹੀ ਨਹੀਂ ਉਹ ਦੁਨੀਆ ਦੇ ਉੱਤੇ, ਮੈਂ ਕਿੱਥੋਂ ਜੰਮ ਲੈਂਦਾ? ਮੈਂ ਗੋਗੇ ਤੈਨੂੰ ਨਾ ਗੁਰਦੁਆਰੇ 'ਚ ਮੱਥਾ ਟੇਕ ਲਿਆ, ਤੇ ਹੁਣ ਤੂੰ ਪਿਓ ਨਾਲ ਮੱਥਾ ਲਾ ਲਿਆ। ਉਹ ਕੋਈ ਮੱਥਾ ਨਹੀਂ ਲਾਉਣ ਵਾਲੇ, ਐਵੇਂ ਦਿਲ ਤੇ ਬਾਪੂ ਗੱਲ ਲਾਈ ਹੋਈ ਆ, ਲੋਕਾਂ ਦੇ ਬਾਪੂ ਬਾਹਰ ਭੇਜਦੇ ਨਹੀਂ ਲੋਕਾਂ ਨੂੰ? ਮੈਂ ਨਹੀਂ ਭੇਜਣਾ, ਮੈਂ ਤਾਂ ਕਿਸੇ ਪਾਸੇ ਨੂੰ ਮੂੰਹ ਕਰ ਜੂੰਗਾ।
ਉਹ ਦੁਕਾਨ ਵਾਲਾ ਨਾ ਉੱਧਰ ਨੂੰ ਮੂੰਹ ਕਰਕੇ ਨਾ ਉੱਥੋਂ ਮੇਰੇ ਲਈ ਨਾ ਬਿਸਕੁਟਾਂ ਦਾ ਪੈਕਟ ਲਿਆ ਇੱਕ ਚੱਲ ਉਹ ਕੈਨੇਡਾ ਦੁਕਾਨ ਆ ਉਹ ਮੈਂ ਨਹੀਂ ਜਾਂਦਾ ਮੈਂ ਨਹੀਂ ਕਰਦਾ ਭਾਈ ਆਹ ਕੰਮ ਜਾ ਚੱਕ ਆਪਣੀ ਕਰਦਾ ਨਹੀਂ ਫੜ ਮੈਂ ਨਹੀਂ ਕਰਦਾ ਮੈਂ ਨਹੀਂ ਕਰਨਾ ਕੰਮ ਮੈਂ ਨਹੀਂ ਕਈ ਨੂੰ ਹੱਥ ਲਾਉਣਾ ਮੈਂ ਜੇ ਕੰਮ ਕਰੂੰਗਾ ਉੱਧਰ ਹੀ ਜਾ ਕੇ ਕਰੂੰਗਾ ਮੈਂ ਵੀ ਜੇ ਤੂੰ ਕੈਨੇਡਾ ਚਲਾ ਗਿਆ ਨਾ ਫਿਰ ਮੇਰੇ ਮਰਨ ਤੋਂ ਬਾਅਦ ਹੀ ਜਾਊਂਗਾ ਤੂੰ ਮੈਂ ਤੈਨੂੰ ਹੱਥੀ ਮਾਰ ਦੂੰਗਾ ਹਾਂ ਤੇਰੇ ਇੱਥੇ ਟੋਟੇ ਕਰਕੇ ਤੇ ਪੈਲੀਆਂ 'ਚ ਦੱਬ ਦੇਣਾ ਖਬਰਾਂ ਨਹੀਂ ਪੜਦਾ ਤੂੰ ਬੁੜਿਆ ਤੂੰ ਬਠਿੰਡੇ ਦੀ ਖਬਰ ਨਹੀਂ ਸੁਣੀ ਮੇਰਾ ਖਿਆਲ ਕਿਹੜੀ ਪੁੱਤ ਨੇ ਨਾ ਪਿਓ ਮਾਰ ਕੇ ਤਾਂ ਜ਼ਮੀਨ 'ਚ ਹੀ ਦੱਬਤਾ ਉੱਥੇ ਤੂੰ ਫਿਰ ਅੰਮ੍ਰਿਤਸਰ ਦੀ ਨਹੀਂ ਸੁਣੀ ਪਿਓ ਨੇ 6 ਮਾਰ ਕੇ ਤਾਂ ਉੱਥੇ ਹੀ ਦੱਬਤੇ ਸੀ ਇਦਾਂ ਦੇ ਸੀਗੇ ਅੱਗੋਂ ਆਕੜਦੇ ਸੀ ਪਿਓ ਨਾਲ ਪਿਓ ਦਾ ਪਿਓ ਨਹੀਂ ਬਣ ਸਕਦਾ ਤੂੰ ਉਹ ਹਾਂ ਕਿਹੜੀ ਗੱਲ ਹੋਈ ਉਹ ਮਾੜੀ ਜੀ ਤਾਂ ਗੱਲ ਵਾ ਜ਼ਮੀਨ ਵੇਚ ਮੈਂ ਨਹੀਂ ਵੇਚਣੀ ਉਹ ਕਾਹਦੇ ਨਹੀਂ ਵੇਚਣੀ ਲੋਕੀ ਵੇਚਦੇ ਨਹੀਂ ਆਪਣੇ ਜਵਾਕਾਂ ਵਾਸਤੇ ਵੇਚੀ ਜਾਣ ਲੋਕਾਂ ਦੇ ਜ਼ਮੀਰ ਮਰੇ ਆ ਕਿਸਾਨ ਆਪਣੀ ਮਾਂ ਵੇਚ ਦੇਵੇ ਬੱਲੇ ਬਈ ਆਪਦੀ ਮਾਂ ਦਾ ਖਹਿੜਾ ਨਹੀਂ ਛੱਡਦਾ ਸਾਡੀ ਮਾਂ ਜਿਹੜੀ ਆ ਉੱਤੇ ਭੇਜਦੀ ਆ ਉਹ ਤਾਂ ਰੱਬ ਵੱਲੋਂ ਗਈ ਆ ਮੈਂ ਗਲਾ ਘੁੱਟਿਆ ਉਹਦਾ ਤੈਨੂੰ ਵੀ ਮਾਰ ਕੇ ਮੈਂ ਇਹੀ ਕਹਿਣਾ ਲੋਕਾਂ ਨੂੰ ਕਿ ਰੱਬ ਵੱਲੋਂ ਆਈ ਹੋਈ ਸੀ ਸਮਝਦਾ ਨਾ ਇਹ ਸਾਨੂੰ ਮਾਰਤਾ ਖਾਲੇ ਮਾਰ ਮਰਵਾ ਮਰਵਾ ਕੇ ਇੱਧਰ ਆ ਜਾ ਇੱਧਰ ਆ ਜਾ ਬਹੁਤ ਕੰਮ ਪਿਆ ਵਾ ਪੁੱਤ ਨਹੀਂ ਐਵੇਂ ਪਿਓ ਨਾਲ ਜਿੱਦ ਲਾਈ ਦੀ ਛੱਡ ਦੇ ਆ ਜਾ ਓਏ ਹੱਕ ਦੀ ਗੱਲ ਆ ਬੁੜਿਆ ਜਿੱਦ ਵਾਲੀ ਕਿਹੜੀ ਗੱਲ ਆ ਇਹਦੇ 'ਚ ਇਹ 'ਚ ਕਿਹੜੀ ਹੱਕ ਵਾਲੀ ਆ ਜੀ ਹਾਂ ਹਾਂ ਇੱਥੇ ਬਹਿ ਗੋਗੇ ਮੈਂ ਤੈਨੂੰ ਨਾ ਗੱਲ ਸਮਝਾਵਾਂ ਪੁੱਤ ਬੁੱਢੇ ਬਾਰੇ ਤੂੰ ਮੈਨੂੰ ਵੀ ਸਾਰਾ ਛੱਡ ਤਾ ਤੂੰ ਮੈਨੂੰ ਉੱਥੋਂ ਮਨਾ ਕਰਨਾ ਜਾਣ ਤੋਂ ਫੇਰ ਤਾਂ ਮੇਰੀ ਸਮਝ ਵੀ ਗੱਲ ਕੋਈ ਸਮਝ 'ਚ ਨਹੀਂ ਆਉਣੀ ਹੈਗੀ ਬਹਿ ਤਾਂ ਸਹੀ ਬਹਿ ਕੇ ਪਿਓ ਪੁੱਤੀਆਂ ਹੁਣ ਇੱਥੇ ਤੀਜਾ ਬੰਦਾ ਤਾਂ ਕੋਈ ਨਹੀਂ ਨਹੀਂ ਤੀਜਾ ਬੰਦਾ ਵੀ ਜ਼ਰੂਰਤ ਪਈ ਤਾਂ ਮੈਂ ਪਰਿਆ ਪੰਚਾਇਤ ਲਾਊਂਗਾ ਪਿੰਡ 'ਚ ਪੰਚਾਇਤ ਵਾਲੇ ਮੈਨੂੰ ਝੂਠਾ ਹਾਂ ਸਰਪੰਚ ਨੂੰ ਬੁਲਾਊਂਗਾ ਅਤੇ ਸਰਪੰਚ ਤੈਨੂੰ ਛਿੱਤਰ ਮਾਰੂ ਉਹ ਕਾਹਤੇ ਕੈਨੇਡਾ ਤੋਂ ਮੈਨੂੰ ਬੁਲਾਉਣਾ ਉਹਨੇ ਵੀ ਮੁੰਡੇ ਨੂੰ ਕਿਉਂ ਨਹੀਂ ਭੇਜ ਰਿਹਾ ਆਹੋ ਤਾਂ ਵੀ ਮੇਰਾ ਹੱਕ ਨਹੀਂ ਜ਼ਮੀਨ 'ਚ ਮੇਰਾ ਹਿੱਸਾ ਨਹੀਂ ਜਾਂ ਤਾਂ ਮੁੱਕਰ ਇਸ ਗੱਲ ਤੋਂ ਨਾ ਤੂੰ ਮੇਰੀ ਚਿਤਾ ਨੂੰ ਅੱਗ ਕੌਣ ਲਾਊ ਫਿਰ ਬਾਅਦ 'ਚ ਓਏ ਅੱਗ ਤੇਰੀ ਮੈਂ ਸਵਖਤੇ ਲਾ ਜਾ ਹੁਣ ਹਾਂ ਜਦੋਂ ਟਾਈਮ ਆਊਗਾ ਉਦੋਂ ਹੀ ਲਾਊਂਗਾ ਕੈਨੇਡਾ ਹੋਵੇਂ ਤਾਂ ਮੈਂ ਇੱਥੇ 3 ਦਿਨ ਰੱਖਿਆ ਜੀ ਮੁੰਡਾ ਕੈਨੇਡੋ ਆਊਗਾ ਤਾਂ ਚੀਤਾ ਨੂੰ ਅੱਗ ਲਾਊ ਉਹ ਘਬਰਾ ਨਾ ਬੁੜਿਆ ਦਿਨ ਇੱਕ ਲੱਗਦਾ ਵਾ ਤਾਂ ਬੰਦਾ ਆ ਜਾਂਦਾ ਵਾ ਤੂੰ ਤਿਆਰੀ ਕਰ ਭੋਗ ਦੀ ਫਿਰ ਉਹੀ ਗੱਲ ਬੁੜਿਆ ਮੈਨੂੰ ਬਾਹਰ ਭੇਜ ਦੇ ਮੈਂ ਕਿਸੇ ਪਾਸੇ ਨੂੰ ਮੂੰਹ ਕਰ ਜੂੰਗਾ ਬਈ ਤੂੰ ਕਰ ਜਾ ਕਿਸੇ ਪਾਸੇ ਨੂੰ ਮੂੰਹ ਫਿੜੇ ਮੂੰਹ ਤੇਰੀ ਗੈਰਤ ਦਾ ਇਹ ਤਾਂ ਮੈਂ ਤੈਨੂੰ ਕਹਿਣ ਵਾਲੇ ਸੀ ਵੀ ਮੂੰਹ ਪਰੇ ਕਰ ਲਾ ਨਹੀਂ ਹੁਣ ਕੀ ਸੋਚਿਆ ਮੇਰੇ ਬਾਰੇ ਮੈਂ ਇਹ ਸੋਚਿਆ ਪੁੱਤ ਪਿਓ ਪੁੱਤ ਰਲ ਕੇ ਇੱਥੇ ਬਾਈ ਬੀਜੀ ਕਰਨੇ ਆ ਜ਼ਮੀਨ ਆ ਇੱਥੋਂ ਫਸਲ ਉੱਗਦੀ ਆ ਆਪਣੇ ਘਰ ਦੇ ਵਿੱਚ ਖੁਸ਼ ਤੂੰ ਚਲਾ ਗਿਆ ਤਾਂ ਮੈਂ ਕੰਨਾ ਨਾ ਗੱਲਾਂ ਕਰਨੀਆਂ ਉਹ ਵੀਡੀਓ ਕਾਲ ਹੋ ਜਾਂਦੀ ਆ ਬਾਪੂ ਕਾਹਨੂੰ ਹੈ ਕਰਦਾ ਉਹ ਤੈਨੂੰ ਪਤਾ ਮੈਨੂੰ ਤਾਂ ਪੁੱਤ ਚਲਾਉਣਾ ਹੀ ਨਹੀਂ ਆਉਂਦਾ ਮੈਂ ਬਟਨ ਵਾਲਾ ਰੱਖਿਆ ਹੋਇਆ ਉਹ ਰਹੀ ਆ ਮਹੀਨਾ ਹਜੇ ਸਿੱਖ ਲਾ ਕਿਸੇ ਤੋਂ ਸਿੱਖ ਲਾ ਹੁਣ ਤੇਰੀ ਖਾਤਰ ਮੈਂ ਉਹ ਸਿੱਖਦਾ ਫਿਰਾਂ ਹੈ ਇੱਥੇ ਤੈਨੂੰ ਛੋਟਾ ਮੋਟਾ ਕੰਮ ਕਰਾ ਦਿੰਦਾ ਜਿੱਦਾਂ ਦਾ ਕਹਿੰਦਾ ਕਰਾ ਦਿੰਦਾ ਉਹ ਤੈਨੂੰ ਕੰਮ ਕਰਾ ਦੂੰਗਾ ਇੱਥੇ ਆ ਕੇ ਜੋ ਕਹੇਗਾ ਉਹ ਮੈਂ ਕੀ ਹੁਣ ਬੁੱਢੇ ਬਾਰੇ ਕੰਮ ਕਰਨਾ ਜਿਹੜਾ ਕੰਮ ਕਰਨਾ ਉਹ ਤਾਂ ਮੈਂ ਕਰ ਬੈਠਾ ਆਹ ਕੰਮ ਹੋਇਆ ਮੇਰੇ ਹੱਥੋਂ ਆਹ ਗੱਲਾਂ ਆਉਂਦੀਆਂ ਤੈਨੂੰ ਗਲੀਚਾਂ ਆਉਂਦੀਆਂ ਵਾ ਤੈਨੂੰ ਹੁੰਦਾ ਵੀ ਜਹਾਜ਼ 'ਚ ਬਹਿ ਕੇ ਜਾਵਾਂ ਤੈਨੂੰ ਪਤਾ ਜਹਾਜ਼ ਰਾਹ ਦੇ ਵਿੱਚ ਹੀ ਓਏ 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 ਫਾ ਬੁੜਿਆ ਮੈਂ ਸਾਰੇ ਪਿੰਡ ਦੇ ਬਾਪੂ ਦੇਖਿਆ ਤੇਰੇ ਵਰਗਾ ਚੋਰਾ ਮੈਂ ਨਹੀਂ ਦੇਖਿਆ ਹੈਗਾ ਉਹਨੂੰ ਚੋਰਾ ਕਹਿਣਾ ਚੋਰਾ ਕਹਿਣਾ ਹੋਰ ਮੈਂ ਕਈ ਮਾਰ ਕੇ ਨਾ ਤੇ ਤੇਰੇ 'ਚੋਂ ਆਪਣਾ ਸਭ ਕੁਝ ਕੱਢ ਲੈਣਾ ਵੀ ਇਹ ਕੀ ਗੱਲ ਹੋਈ ਬਈ ਤੂੰ ਚੋਰਾ ਕਿਹਨੂੰ ਕਹਿੰਦੇ ਆ ਉਹ ਇਨਸਾਫ ਕਿ ਵੀ ਕਰੇਗਾ ਕਿ ਨਹੀਂ ਇਨਸਾਫ ਕਰਦਾ ਇਨਸਾਫ ਕੀਤਾ ਨਹੀਂ ਮੈਂ ਤੈਨੂੰ ਪਾਲਿਆ ਨਿੱਕੇ ਹੁੰਦੇ ਤੈਨੂੰ ਕਚਹਿਰੀਆਂ ਧੂੰਗਾ ਮੈਂ ਫੇਰ ਸੈੱਟ ਰਹਿਣਾ ਤੂੰ ਉਹ ਮੈਨੂੰ ਕਾਹਦੇ ਲਈ ਕਚਹਿਰੀਆਂ ਧੂਏਗਾ ਨਹੀਂ ਫਿਰ ਮੈਂ ਧੂੰਗਾ ਮੈਂ ਜਾ ਕੇ ਕੇਸ ਕਰੂੰਗਾ ਕਿ ਮੇਰੀ ਜ਼ਮੀਨ ਜਿਹੜੇ ਮੇਰੇ ਨਾਮ ਆ ਕਰਾਓ ਮੈਂ ਜਾਣਾ ਬਈ ਆ ਹੁਣ ਮੈਨੂੰ ਗੱਲ ਸਮਝ ਆਈ ਆ ਤੂੰ ਕਾਹਦੇ ਲਈ ਇੱਡਾ ਤਿੰਗੜ ਰਿਹਾ ਇੱਥੇ ਬਹਿ ਜਾ ਇਹ ਬਹਿ ਜਾ ਉਹ ਤੇਰੇ ਕੋਲ ਤਾਂ ਬਹਿਣ ਨੂੰ ਵੀ ਦਿਲ ਨਹੀਂ ਕਰਦਾ ਐਸੇ ਬਾਪੂ ਕੋਲੋਂ ਜ਼ਾਲਮ ਕੋਲੋਂ ਚੱਲ ਬਹਿ ਤਾਂ ਸਹੀ 2 ਮਿੰਟ ਤਾਂ ਬਹਿ ਜਾ ਕੁਛ ਨਹੀਂ ਹੁੰਦਾ ਅਸਲ 'ਚ ਗੱਲ ਪਤਾ ਕੀ ਇਹ ਜ਼ਮੀਨ ਪੁੱਤ ਤੇਰੀ ਆ ਮੈਂ ਹਿੱਕ ਤੇ ਰੱਖ ਕੇ ਲੈ ਜਾਣੀ ਮੇਰੇ ਤੋਂ ਬਾਅਦ ਤੇਰੇ ਕੋ ਅੱਗੋਂ ਤੇਰੀ ਨਸਲ ਕੋ ਅੱਗੋਂ ਤੇਰੀ ਨਸਲ ਕੋ ਇੱਦਾਂ ਮਾਂ ਫਿਰ ਕੋਲ ਰਹਿੰਦੀ ਆ ਇਹ ਮਾਂ ਨੂੰ ਘੜੀ ਤੂੰ ਮੇਰੇ ਵੱਲ ਹਵਾਲੇ ਕਰ ਦੇ ਮੈਂ ਵੇਚ ਦੂੰਗਾ ਆਪੀ ਮੈਂ ਕਰ ਲੂੰਗਾ ਆਪਣਾ ਪੁੱਤਰ ਬੰਧ ਜੇ ਕਹਿੰਦਾ ਤਾਂ ਮੈਂ ਵਿਚੋਲੇ ਨੂੰ ਪਾ ਕੇ ਤੇਰਾ ਵਿਆਹ ਕਰ ਦੇਣਾ ਹੋਰ ਦੱਸ ਉਹ ਵਿਆਹ ਕਰਕੇ ਮੈਂ ਬੌਂਡ ਹੋਣਾ ਪਿੰਡ ਦੇ ਵਿੱਚ ਮੈਂ ਲੱਤ ਨਾ ਬਾਹਰ ਰੱਖਣ ਜੋਗਾ ਰਹਾਂ ਨਹੀਂ ਵਿਆਹ ਕਰਕੇ ਬੌਂਡ ਕੀ ਹੋਣਾ ਪਿੰਡ ਦਾ ਪਿੰਡ ਵਾਲੇ ਤੇਰੇ ਕੋਲ ਕੀ ਕੰਮ ਕਰਾਉਣ ਲੱਪਣਗੇ ਵੀ ਆਹ ਲਿਆ ਦੇ ਗੋਗਿਆ ਉਹ ਨਹੀਂ ਫਿਰ ਨਿਆਣੇ ਹੋ ਜਾਂਦੇ ਆ ਫੇਰ ਨਹੀਂ ਬਾਹਰ ਜਾਣ ਦਾ ਮਜ਼ਾ ਹੈਗਾ ਮੈਂ ਕਹਿੰਦਾ ਵੀ ਤੁਸੀਂ ਨਾ 1 ਕਿੱਲਾ ਵੇਚ ਕੇ ਮੈਨੂੰ ਬਾਹਰ ਭੇਜ ਫੇਰ ਦੇਖੀ ਤੂੰ ਸੱਚੇ ਪਾਤਸ਼ਾਹ ਨੇ ਮਿਹਰ ਕੀਤੀ ਨਾ ਆਹ ਸਾਰਾ ਪਿੰਡ ਹੀ ਆਪਾਂ ਖਰੀਦ ਲੈਣਾ ਵਾ ਤੇਰੇ ਟੌਹਰ ਹੀ ਹੋ ਜਾਣੇ ਆ ਉਹ ਤੈਨੂੰ ਮੈਂ ਸਰਪੰਚ ਦੇਖਣਾ ਚਾਹੁੰਦਾ ਪਿੰਡ ਦਾ ਲੇਕਿਨ ਮੈਂ ਤੈਨੂੰ ਆਪਣੀਆਂ ਅੱਖਾਂ ਦੇ ਸਾਹਮਣੇ ਵੇਖਣਾ ਚਾਹੁੰਦਾ ਉਹ ਕੀ ਹੋ ਗਿਆ ਅੱਖਾਂ ਮੈਂ ਤੈਨੂੰ ਮੇਰੀ ਕੋਈ ਫੋਟੋ ਖਿੱਚ ਲਾ ਮੇਰੇ ਨਾਲ ਗੱਲਾਂ ਕਰ ਲਾ ਰਿਕਾਰਡਿੰਗ ਹੋ ਜਾਂਦੀ ਆ ਤੂੰ ਮੇਰੇ ਸਾਹਮਣੇ ਰਹਿੰਦਾ ਮੇਰੀਆਂ ਅੱਖਾਂ ਨੂੰ ਠੰਡ ਰਹਿੰਦੀ ਆ ਕਿਹੜੀ ਮੈਂ ਹੱਥਾਂ ਦੇ ਬਰਫ਼ ਲਈ ਫਿਰਦਾ
ਉਹ ਪੁੱਤ ਜਦੋਂ ਮੇਰਾ ਚਲਾਣਾ ਹੋਊ ਮੈਂ ਚੜ੍ਹਾਈ ਕਰ ਜਾਊਂਗਾ ਫਿਰ ਜੋ ਮਰਜ਼ੀ ਕਰਦਾ ਫਿਰ ਨਹੀਂ ਤੇਰੇ ਵਰਗੇ ਬਾਬੇ ਨਾ ਕਈ ਇੱਥੇ ਰੁਲਦੇ ਫਿਰਦੇ ਆ ਜਾਣ ਨਹੀਂ ਰਹੇ ਹੋਏ ਤੈਨੂੰ ਨਾ ਚੜ੍ਹਾਈ ਮੈਂ ਤੇਰੀ ਆਪ ਕਰਾਉਣੀ ਪੈਣੀ ਆ ਮੈਨੂੰ ਵੇਖ ਪਿਓ ਨੂੰ ਕੀ ਕਹਿੰਦਾ ਕੀ ਕਹਿੰਦਾ ਪਿਓ ਨੂੰ ਉਹ ਫਿਰ ਹੋਰ ਕੀ ਤੈਨੂੰ ਮੈਂ ਹਾਰ ਪਾਵਾਂ ਉਹ ਪਿੰਡ ਵਾਲੇ ਤਾਂ ਪਹਿਲਾਂ ਹੀ ਸਾਡੇ ਕੋਲੋਂ ਇੰਨੀ ਨਫ਼ਰਤ ਕਰਦੇ ਆ ਕੋਈ ਸਮਝਦੀ ਹੁੰਦੀ ਗੱਲ ਗੋਗੇ ਉਹ ਬਾਪੂ ਤੇਰੇ ਨਾਲ ਦੇ ਸਾਰੇ ਬਾਬੇ ਚੜ੍ਹਾਈ ਕਰ ਗਏ ਆ ਆ ਤੂੰ ਪਤਾ ਨਹੀਂ ਕਦ ਚੜ੍ਹਾਈ ਕਰਨੀ ਆ ਮੇਰੀ ਗੱਲ ਸੁਣ ਲਾ ਤੇਰੀ ਗੱਲ ਦਿਲ 'ਚ ਹੀ ਰਹਿ ਜਾਣੀ ਆ ਤੇਰੀ ਮੈਂ ਜਹਾਜ਼ 'ਤੇ ਚੜ੍ਹਾਈ ਨਹੀਂ ਹੋਣ ਦੇਣੀ ਬੁੜਿਆ ਗੱਲਾਂ ਦੋ ਹੀ ਆ ਮੈਂ ਚਾਹੁੰਦਾ ਜਾਂ ਤਾਂ ਕਨੇਡਾ ਜਾਣ ਲੱਗਿਆ ਮੇਰੇ ਦੋਸਤ ਮੇਰੇ ਨਾਲ ਜੱਫੀਆਂ ਪਾਉਣ ਜਾਂ ਤੇਰੇ ਫਿਰ ਭੋਗ 'ਤੇ ਪਾਉਣ ਮੈਨੂੰ ਆ ਕੇ ਇਹ ਨਹੀਂ ਹੁੰਦਾ ਭੋਗ 'ਤੇ ਜੱਫੀਆਂ ਪਾਉਣ ਭੋਗ 'ਤੇ ਤੈਨੂੰ ਜੱਫੀਆਂ ਪਾਉਣ ਤੇਰੇ ਅੱਬੇ ਨੇ 200 ਸਕੋਰ ਕੀਤਾ ਹਨਾ ਭੋਗ ਭੁੱਲ ਜਾ ਹੁਣ ਇਹ ਜਦੋਂ ਰੱਬ ਵੱਲੋਂ ਆਈ ਉਦੋਂ ਹੀ ਆਉਣੀ ਆ ਤੇਰੇ ਕਹਿਣ 'ਤੇ ਨਹੀਂ ਆਉਣੀ ਮੈਂ ਕਹਿਣਾ ਰੱਬ ਨੂੰ ਮੇਰੀ ਵੀ ਮਨ ਦਾ ਹਲਕੀ ਫੁਲਕੀ ਉਹ ਤੂੰ ਕਿਤੇ ਚੱਕਿਆ ਹੀ ਜਾਵੇਂ ਤਾਂ ਚੰਗਾ ਵਾ ਇਹਦੇ ਨਾਲੋਂ ਸਮਝਦਾ ਨਾ ਤੇਰੇ ਤਾਂ ਚੱਕਦਾ ਵੀ ਕੋਈ ਨਹੀਂ ਜਿੰਨਾ ਤੂੰ ਜ਼ੁਲਮ ਕਰ ਰਿਹਾ ਤੂੰ ਤਾਂ ਛੋਟਾ ਹੁੰਦਾ ਕੋਈ ਨਹੀਂ ਚੱਕਦਾ ਜਿੰਨਾ ਪਿਆਰ ਰਹਿੰਦੇ ਇਹਨੂੰ ਮੈਂ ਦੂਜਾ ਵਿਆਹ ਨਹੀਂ ਕੀਤਾ ਯਕੀਨ ਕਰ ਤੈਨੂੰ ਤਾਂ ਦੂਜੇ ਵਿਆਹ ਦੀ ਪਈ ਹੋਈ ਆ ਜਵਾਨ ਔਲਾਦ ਦੀ ਨੀ ਵੀ ਧੱਕੇ ਖਾਂਦੀ ਫਿਰੂਗੀ ਤੈਨੂੰ ਮੈਂ ਸੁੱਕੇ ਤੋਂ ਚੁੱਕ ਕੇ ਗਿੱਲੇ ਤੇ ਪਾਉਂਦਾ ਰਿਹਾ ਉਹ ਗਿੱਲੇ ਤੋਂ ਚੁੱਕ ਕੇ ਸੁੱਕੇ ਤੇ ਪਾਈਦਾ ਵਾ ਉਦੋਂ ਗਰਮੀਆਂ ਸੀ ਹਾਂ ਗੱਲਾਂ ਕਰ ਲੈ ਮੈਂ ਆਪਣੇ ਮੂੰਹ 'ਚ ਬੁਰਕੀ ਕੱਢ ਕੇ ਤੇਰੇ ਮੂੰਹ 'ਚ ਪਾਉਂਦਾ ਰਿਹਾ ਆ ਦੇ ਆ ਚੌਰਾ ਬੁੜਾ ਉਹ ਜੂਠਾ ਖਵਾਉਂਦਾ ਰਿਹਾ ਮੈਨੂੰ ਉਹ ਜੂਠਾ ਨਹੀਂ ਓਏ ਉਹ ਪਿਓ ਹੁੰਦਾ ਇਹ ਕਦ ਲਈਆ ਤੇਰੀਆਂ ਲਾਲਾਂ ਮੈਂ ਸਾਫ਼ ਕਰਦਾ ਰਿਹਾ ਹਾਂ ਮੈਂ ਤਾਂ ਮਸਤ ਜੰਮਿਆ ਸੀ ਨਾ ਨਹੀਂ ਹੋਰ ਮੇਰੇ ਤਾਂ ਘਰ ਇੰਜੀਨੀਅਰ ਪੈਦਾ ਹੋ ਗਿਆ ਵੇਖ ਤਾਂ ਸਹੀ ਪਿੰਡ ਦੇ ਵਿੱਚ ਬਾਇਓਗੈਸ ਤੂੰ ਹੀ ਤਾਂ ਬਣਾਉਂਦਾ ਬਸ ਹਾਂ ਗੱਲਾਂ ਕਰੀ ਜਿਹੜੀ ਅਸਲ ਗੱਲ ਵਾ ਉਹਦੇ ਵੱਲ ਨਾ ਆਵੀਂ ਬਬਲੂ ਨੂੰ ਦੇਖਿਆ ਉਹ ਬਬਲੂ ਆਹੋ ਬਰਮਿੰਗਮ ਸੈੱਟ ਵਾ ਵੱਡੀ ਬੱਸ ਚਲਾਉਂਦਾ ਉੱਥੇ ਮੈਂ ਨਾ ਕੁਛ ਕਰੂੰਗਾ ਤਾਂ ਵੱਡੀ ਬੱਸ 'ਚ ਕੀ ਖੱਟ ਲਿਆ ਉਹਨੇ ਕੀ ਹੋਇਆ ਖਿੜਕੀਆਂ ਵੀ ਬਣਾਉਂਦਾ ਤਿੰਨ ਤਿੰਨ ਟਾਈਮ ਕੰਮ ਕਰਦਾ ਦਰਖਤਾਂ ਨੂੰ ਲੱਗੇ ਆ ਡਾਲਰ ਜਾਂਦੇ ਤੂੰ ਕੈਨੇਡਾ 'ਚ ਤੋੜ ਕੇ ਭੇਜ ਦੇਗਾ ਉਹ ਮਿਹਨਤ ਕਰੂੰਗਾ ਹੱਥ ਪੈਰ ਹੈ ਨਹੀਂ ਮੇਰੇ ਮਿਹਨਤ ਕਰੂੰਗਾ ਮੈਂ ਮਿਹਨਤ ਕਰੂੰਗਾ ਆ ਫਿਲਮ ਵੇਖ ਚੱਲ ਮੇਰਾ ਪੁੱਤ ਵੇਖੀ ਆ ਆਹੋ ਵੇਖੀ ਆ ਆਜਾ ਮੈਕਸੀਕੋ ਚੱਲੀਏ ਵੇਖੀ ਆ ਹਾਂ ਵੇਖੀ ਆ ਚੱਲ ਵੇਖੀ ਹਾਲ ਹੁੰਦਾ ਬਾਹਰ 'ਚ ਜਾਣ ਵਾਲਿਆਂ ਦੇ ਉਹ ਬਾਪੂ ਉਹ ਤਾਂ ਫਿਲਮਾਂ ਵਾ ਕਾਹਨੂੰ ਚੋਰਿਆਂ ਵਾਲੀਆਂ ਗੱਲਾਂ ਕਰਦਾ ਚੋਰਾ ਫਿਰ ਚੋਰਾ ਹਾਂ ਮਾਰ ਕੇ ਕਹੀ ਨਾ ਤੇ ਮੈਂ ਤੈਨੂੰ ਦੂਰਾ ਚੌਰਾ ਕਰ ਦੇਣਾ ਬਸ ਤੇਰੀ ਤਾਂ ਆ ਗੱਲ ਆ ਆ ਗੱਲ ਆ ਮੈਨੂੰ ਕਤਲ ਕਰ ਦ ਮੈਂ ਕਿਲਾ ਨਾ ਵੇਚੀ ਫਿਲਮ ਦੇ ਵਿੱਚ ਮੈਸੇਜ ਹੁੰਦਾ ਦੱਸਣਾ ਹੁੰਦਾ ਉਹਨਾਂ ਨੇ ਲੋਕਾਂ ਨੂੰ ਵੀ ਬਾਹਰ ਐਵੇਂ ਨਹੀਂ ਜਾਂਦਾ ਬੰਦਾ ਨਹੀਂ ਸਾਡੇ ਦਾਦੇ ਨੇ ਤੈਨੂੰ ਕੋਈ ਮੈਸੇਜ ਨਹੀਂ ਦਿੱਤਾ ਵੀ ਬੱਚਿਆਂ ਦਾ ਵੀ ਖਿਆਲ ਰੱਖੀਦਾ ਹੁੰਦਾ ਜੇ ਮੈਂ ਨਹੀਂ ਰੱਖਿਆ ਉਹ ਕਿਹੜਾ ਖਿਆਲ ਰੱਖਿਆ ਦੂਜਾ ਵਿਆਹ ਹੀ ਨਹੀਂ ਕਰਾਇਆ ਉਹ ਦੂਜਾ ਵਿਆਹ ਲੋਕਾਂ ਕਰਾ ਲਓ ਉਹ ਮੇਰੇ ਬੁੜੇ ਦਾ ਦੂਜਾ ਵਿਆਹ ਕਰ ਦੋ ਤੁਸੀਂ ਆਹੀ ਗੱਲ ਮੈਨੂੰ ਮਾਰ ਦੋ ਜ਼ਹਿਰ ਦੇ ਦੋ ਮੈਨੂੰ ਉਹਦਾ ਦੂਜਾ ਵਿਆਹ ਕਰ ਦੋ ਪਤਾ ਆਹੀ ਗੱਲ ਤੂੰ ਕਿਤੇ ਪਿੰਡ 'ਚ ਚੌਂਕ 'ਚ ਖਲੋ ਕੇ ਕਹਿ ਦੋ ਮੈਨੂੰ ਸ਼ਾਇਦ ਕੋ ਆ ਹੀ ਜਾਵੇ ਇਹਦਾ ਵਿਆਹ ਕਰ ਦੋ ਦੂਜਾ ਪਿੰਡ ਵਾਲਿਆ ਆ ਜਾਓ ਇਹਨੂੰ ਤੀਵੀਂ ਦੀ ਪਈ ਆ ਜਵਾਨ ਮੁੰਡੇ ਦੀ ਨਹੀਂ ਵੀ ਜਵਾਕ ਮਰਨ ਡਿਆ ਹੋਇਆ ਉਹ ਮਰਨ ਡਿਆ ਵਾ ਸਾਰੀ ਜ਼ਮੀਨ ਤੇਰੀ ਆ ਇਕੱਲਾ ਕਰਾ ਤੂੰ ਆ ਉਹ ਹਜੇ ਹੈਗਾ ਤੂੰ ਕਿੱਥੇ ਮੇਰੀ ਆ ਅਜੇ ਤਾਂ ਹੈਗਾ ਉਹ ਹੈਗਾ ਵਾ ਤੇ ਮਾਰ ਦੇ ਮੇਰੇ ਭੋਗ ਤੇ ਬਹਿ ਜਾ ਮੇਰੀ ਚਿਤਾ ਨੂੰ ਅੱਗ ਲਾ ਦੇ ਹੁਣ ਹੀ ਉਹ ਬੇ ਕੀ ਹੋ ਗਿਆ ਲੋਕਾਂ ਦੇ ਜਵਾਕ ਭੇਜੇ ਨਹੀਂ ਲੋਕਾਂ ਨੇ ਕਾਹਨੂੰ ਹੈ ਕਰਦਾ ਵਾ ਲੋਕਾਂ ਦੇ ਭੇਜੇ ਆ ਸੱਪ ਬਣਿਆ ਹੋਇਆ ਸੱਪ ਬਣਿਆ ਹੋਇਆ ਜ਼ਮੀਨ ਤੇ ਸੱਪ ਦਾ ਯਾਦ ਆਇਆ ਕੱਲ ਮੈਂ ਥਾਲਾ ਮਾਰਨ ਦਿਆ ਸੀ ਤੇ ਤੇਰੇ ਵਰਗਾ ਸੱਪ ਨਿਕਲ ਕੇ ਥੱਲੇ ਗਿਆ ਇਹ ਹਜੇ ਡੰਗ ਵੱਜੂ ਤੈਨੂੰ ਹਜੇ ਵੱਜਣਾ ਵਾ ਮੈਨੂੰ ਕੀ ਪਤਾ ਐਡਾ ਜ਼ਹਿਰ ਆ ਜਮਦੇ ਤਾਂ ਗਲ ਘੁੱਟ ਦਿੰਦਾ ਮੈਂ ਇਹ ਛਿੱਬੀਆਂ ਦੇ ਲਾ ਮੈਨੂੰ ਸਾਰੇ ਪਿੰਡ ਅੱਗੇ ਭੰਨੂ ਤੈਨੂੰ ਮੈਂ ਮੈਨੂੰ ਪਤਾ ਹੁੰਦਾ ਵੀ ਪਿਓ ਦੇ ਨਾਲ ਤੂੰ ਆਕੜਨਾ ਤੇ ਮੈਂ ਉਦੋਂ ਹੀ ਤੇਰੀ ਆਕੜ ਭੰਡੜੀ ਸੀ ਉਹ ਸਾਰੇ ਪਿੰਡ ਅੱਗੇ ਭੰਡੂ ਤੈਨੂੰ ਮੈਂ ਆਪਿਆ ਦੇਖ ਲੋ ਬੁੱਢਾ ਜਾ ਕੱਲੇ ਕੱਲੇ ਪੁੱਤ ਨਾਲ ਜ਼ਿਆਦਤੀ ਕਰ ਰਿਹਾ ਪੰਚਾਇਤ ਇਕੱਠੀ ਕਰੂੰਗਾ ਤੈਨੂੰ ਹੀ ਝੂਠਾ ਕਰਨਗੇ ਸਰਪੰਚ ਨੂੰ ਬੁਲਾਉ ਇੱਥੇ ਤੇਰਾ ਮੂੰਹ ਚਿੱਟਾ ਕਰਕੇ ਖੋਤੇ ਤੇ ਬਾਉਣਗੇ ਤੈਨੂੰ ਇਹ ਮੈਂ ਦੇਖ ਲੂੰਗਾ ਕੀ ਕਰਦਾ ਬੁੜਿਆ ਤੈਨੂੰ ਮੈਂ ਹਾਂ ਇਹ ਜ਼ਮੀਨ ਉੱਤੇ ਲੈ ਕੇ ਚੱਲ ਜਾ ਤੂੰ ਇੱਥੇ ਹੀ ਰਹਿਣੀ ਆ ਇੱਥੇ ਦੇਖਦਾ ਮੈਂ ਕਿਹੜਾ ਰਹਿੰਦਾ ਵਾ ਸਾਡਾ ਪਿਓ ਸਾਡੇ ਨਾਂ ਕਰਕੇ ਗਿਆ ਮੈਂ ਤੇਰੇ ਨਾਂ ਕਰਕੇ ਜਾਊਂਗਾ ਉਹ ਤੈਨੂੰ ਮੈਂ ਕਚਹਿਰੀਆਂ ਲੈ ਕੇ ਜਾਊਂ ਕਚਹਿਰੀਆਂ ਤੂੰ ਤੈਨੂੰ ਮੈਂ ਹਾਂ ਕੇਸ ਕਰੂੰ ਮੈਂ ਤੇਰੇ ਤੇ ਮੈਂ ਤੈਨੂੰ ਪਾਗਲਖਾਨੇ ਲੈ ਕੇ ਜਾਊਂ ਤੇਰਾ ਇਲਾਜ ਕਰਾਉਂ ਇਹ ਮੁੰਡੇ ਨੂੰ ਕੈਨੇਡਾ ਨਿਕਲਿਆ ਉਹ ਕੈਨੇਡਾ ਨਿਕਲਿਆ ਵੀ ਜਾਣਾ ਨਹੀਂ ਕੀ ਹੋਇਆ ਲੋਕਾਂ ਦੇ ਜਵਾਕ ਨਹੀਂ ਗਏ ਕੈਨੇਡਾ ਮੈਂ ਨਹੀਂ ਭੱਜਣਾ ਤੈਨੂੰ ਕੈਨੇਡਾ ਪੈਰ ਤੇ ਮਰ ਉਹ ਤੇਰੇ ਮਾਂ ਪਰਾ ਹੋ ਜਾ ਬੁੜਿਆ ਹੋ ਜਾ ਪਰਾ ਹੋ ਜਾ ਓਏ ਹਟ ਜਾ ਹਟ ਜਾ ਤੂੰ ਤੇਰੇ ਮੌਤ ਚੜੀ ਪਈ ਆ ਸਿਰ ਤੇ ਤੇਰੇ ਚੜੀ ਪਈ ਆ ਓਏ ਪਿੰਡ ਵਾਲਿਆ ਦੇਖੋ ਕਾਤਲ ਬੁੜਾ ਕਾਤਲ ਉਹ ਕਾਤਲ ਕਾਤਾ ਪਿਓ ਨੂੰ ਉਹ ਹੋਰ ਤੈਨੂੰ ਮੈਂ ਕੀ ਕਮਾ ਆ ਦੇਖੋ ਆ ਦੇਖੋ ਇਨਸਾਫ ਅਜੀ ਯਾ ਤੂੰ ਹੈ ਨਹੀਂ ਕੱਲਾ ਕੱਲਾ ਪੋਤਾ ਸੋਹਣਾ ਸੁਨੱਖਾ ਉਹ ਜ਼ਮੀਨ ਨਹੀਂ ਦਿੰਦਾ ਨਾ ਮੇਰੇ ਨਾਂ ਨਹੀਂ ਕਰਦਾ ਇਸੇ ਕਿੱਲੇ ਨਾਲ ਮੈਂ ਤੈਨੂੰ ਬੰਨ ਕੇ ਜਾਣਾ ਅੱਜ ਹਾਂ ਤੈਨੂੰ ਮੈਂ ਦੇਖ ਲੂੰ ਬੁੜਿਆ ਤੈਨੂੰ ਮੈਂ ਦੇਖ ਤਬੇਲੀ ਹੈਗੇ ਆ ਮੇਰੇ ਤੂੰ ਤਾਂ ਮੈਨੂੰ ਦੇਖ ਲੂੰ ਨਾ ਤੇ ਮੈਂ ਤੈਨੂੰ ਦੇਖ ਲਿਆ ਹਾਂ ਸਾਹ ਚੜ ਗਿਆ ਇੱਕ ਫੋਨ ਕਰਨਾ ਮੈਂ ਗੁਲਾਬ ਸਿੰਘ ਨੂੰ ਇੱਥੇ ਆਜੂ ਤੇਰੇ ਤੇ ਪੈਸੇ ਲਾ ਕੇ ਅੰਦਰ ਕਰਾ ਦੂੰ ਤੈਨੂੰ ਮੈਂ ਹਾਂ ਗੁਲਾਬ ਸਿੰਘ ਇੰਜ ਦਾ ਨਹੀਂ ਹੈਗਾ ਬੰਦਾ
ਮੁੰਡਾ ਸੁਰਖਪੁਰ ਪਿੰਡ ਦਾ ਮੇਰਾ ਬਾ ਬੇਲੀ ਆ, ਇੱਦਾਂ ਨਹੀਂ ਕਰਦਾ। ਮੈਂ ਕਰਾਊਂਗਾ ਉਹਨੂੰ, ਭੇਜਦਾ ਤੈਨੂੰ ਮੈਂ। ਹਟ ਜਾ ਉਹ, ਨਾ ਕਰ ਜ਼ੁਲਮ, ਨਾ ਕਰ। ਉਹ ਤੂੰ ਜ਼ੁਲਮ ਕਰ, ਮੇਰਾ ਹਜੇ ਨਾ ਮੇਰਾ ਗੁੱਸਾ ਨਹੀਂ ਦੇਖਿਆ, ਸਮਝਦਾ ਨਾ। ਉਹ ਤੇਰਾ ਗੁੱਸਾ, ਉਹ ਮੈਂ ਤੇਰਾ ਸਾਰਾ ਕੁਝ ਵੇਖਿਆ ਹੈ। ਉਹ ਮੈਂ ਤੇਰਾ ਪਿਓ ਮੈਂ, ਤੂੰ ਮੇਰਾ ਪਿਓ ਨਹੀਂ। ਮੈਂ ਤੈਨੂੰ ਦੇਖ ਲੂੰਗਾ। ਤੂੰ ਕੀ ਦੇਖ ਲਊ? ਮੈਂ ਤੈਨੂੰ ਹੱਥ ਪਹਿਨਾ ਪਿਓ ਦੇ, ਦੇਖ ਦੂੰਗਾ ਤੈਨੂੰ ਕੁੜਿਆ। ਆ ਬੁੜਾ ਚੜਾਈ ਕਰ ਗਿਆ, ਕੈਨੇਡਾ ਜਾਊਂਗਾ ਹੁਣ, ਆ ਗਿਆ ਵੀਜ਼ਾ ਮੇਰਾ ਕੈਨੇਡਾ ਦਾ। ਵੀਜ਼ਾ ਨਹੀਂ ਆਇਆ, ਤੇਰੇ ਬਾਪੂ ਨੂੰ ਸਾਹ ਆ ਗਿਆ। ਉਹ ਤੈਨੂੰ ਮੈਂ ਭੇਜਦਾ ਚੜਾਈ।